ਵੀਡੀਓ ਪੂਰੀ ਧਿਆਨ ਨਾਲ ਦੇਖਿਓ। ਇੱਕ ਜਾਨਵਰ ਇੱਕ ਇਨਸਾਨ ਨੂੰ ਕਹਿ ਰਿਹਾ ਵੀ ਮੈਨੂੰ ਪਾਣੀ ਪਿਆ। ਐਂਡ ਦੇ ਵਿੱਚ ਦੇਖਿਓ ਕਿੱਡਾ ਵੱਡਾ ਚਮਤਕਾਰ ਹੁੰਦਾ, ਕਿੱਡੀ ਵੱਡੀ ਗੱਲ। ਇੱਥੇ ਤਾਂ ਜਾਨਵਰ ਨੂੰ ਇਨਸਾਨ ਕਹਿਣ ਨੂੰ ਜੀ ਕਰਦਾ, ਇਹਦੇ ਵਿੱਚ ਇਨਸਾਨੀਅਤ ਇਨਸਾਨ ਤੋਂ ਜ਼ਿਆਦਾ ਆ। ਪਾਣੀ ਪੀਣ ਤੋਂ ਬਾਅਦ ਕੀ ਕਰਦਾ ਉਹ ਜਾਨਵਰ ਦੇਖਿਓ। ਆਹ ਦੇਖੋ ਹੱਥ ਧੋ ਰਿਹਾ ਉਹਦਾ ਬੰਦੇ ਦਾ, ਵੀ ਮੈਂ ਪਾਣੀ ਪੀਤਾ, ਇਹਦਾ ਹੱਥ ਗੰਦਾ ਹੋ ਗਿਆ ਹੋਊਗਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਭਰਾ, ਜੇ ਸਮਝ ਲੱਗੀ ਆ ਕੁਛ ਤਾਂ। ਇਹ ਦੇਖੋ